ਅੱਛਾ ਗੁਰਦੇਵ ਸਿੰਘ ਇਹ ਦੱਸੋ ਵੀ ਜਿਹੜਾ ਤੁਹਾਡਾ ਵਜ਼ਨ ਸੀ ਕਿੰਨਾ ਆਪਾਂ 2021 ਚ ਕੀਤਾ ਨਾ 171 ਕਿਲੋ ਸੀ ਵਜ਼ਨ ਹਨਾ। ਹਾਂਜੀ। ਅੱਛਾ ਤੇ ਕੀ ਤਕਲੀਫਾਂ ਸੀਗੀਆਂ ਉਦੋਂ ਤੁਹਾਨੂੰ? ਤਾਂ ਆਕਸੀਜਨ ਘੱਟ ਜਾਂਦੀ ਸੀ ਰਾਤ ਨੂੰ ਬਹੁਤ ਰੌਣ ਆਕਸੀਜਨ ਲੱਗ ਘਟਦੀ ਸੀ। ਹਾਂਜੀ। ਅੱਛਾ ਸਾਹ ਬੜਾ ਔਖਾ ਹੁੰਦਾ ਸੀ ਘਬਰਾਹਟ ਬੜੀ ਹੁੰਦੀ ਅੱਛਾ ਅੱਛਾ। ਸੀ। ਉਹ ਫਿਰ ਹੁਣ ਕਿੰਨਾ 51 ਕਿਲੋ weight ਘਟਿਆ ਹੋਇਆ ਜਿਹੜਾ ਸਾਹ ਵਾਲਾ ਕੰਮ ਆ ਠੀਕ ਆ ਹੁਣ? ਹਾਂ ਹੁਣ ਠੀਕ ਹੈ। ਆਕਸੀਜਨ ਠੀਕ ਰਹਿੰਦੀ ਹੈ? ਹਾਂਜੀ। ਹੁਣ ਉਹਦੀ ਮਸ਼ੀਨ ਦੀ ਲੋੜ ਤਾਂ ਨਹੀਂ ਪੈਂਦੀ? ਨਹੀਂ ਹੁਣ ਨਹੀਂ। ਅੱਛਾ ਤੇ ਜਦੋਂ ਆਪਰੇਸ਼ਨ ਕੀਤਾ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਹੋਣਾ ਵੀ ਲਿਵਰ ਇਹਨਾਂ ਦਾ ਕਾਫੀ ਖਰਾਬ ਆ, ਤੁਹਾਡੇ ਧਿਆਨ 'ਚ ਆ ਇਹ ਗੱਲ? ਹਾਂਜੀ। ਫਿਰ ਉਸ ਤੋਂ ਬਾਅਦ ਆਪਾਂ ਫਾਈਬਰੋ ਸਕੈਨ ਵੀ ਕਰਾਇਆ, ਉਹਦੇ ਵਿੱਚ ਵੀ ਜਿਹੜਾ ਇਹ KPA ਹੈ ਆਪਣਾ ਜਿਹੜਾ 4 ਚਾਹੀਦਾ ਉਹ 16.6 ਆਇਆ। ਇਹ ਲਿਵਰ ਜਿਹੜਾ ਖਰਾਬ ਹੋਣ ਲੱਗਿਆ ਸੀ ਨਾ, ਆਪਣਾ ਖਰਾਬ ਹੋਣ ਦੇ ਪੂਰਾ ਸਿਰੇ ਹੀ ਸੀਗਾ ਕਿਨਾਰੇ। ਇਹਨੂੰ ਠੀਕ ਕਿਵੇਂ ਕਰਨਾ? ਇੱਕ ਤਾਂ ਲਿਵਰ ਚੋਂ ਚਰਬੀ ਨਿਕਲ ਜੇ ਜਿਹੜਾ 50-51 ਕਿਲੋ ਭਾਰ ਘਟ ਗਿਆ, ਪਰ ਦੂਜੇ ਪਾਸੇ ਇਹਦੇ 'ਚ ਇਹ ਵੀ ਹੁੰਦਾ ਕਿਤੇ ਬਹੁਤ ਜ਼ਿਆਦਾ ਨਾ ਨਿਕਲ ਜੇ, ਕਿਉਂਕਿ ਲਿਵਰ ਨੂੰ ਕੁਝ ਖੁਰਾਕ ਮਿਲਣੀ ਵੀ ਚਾਹੀਦੀ ਹੈ, ਠੀਕ ਹੈ। ਉਸ ਪੱਖੋਂ ਜੇ ਆਪਾਂ ਦੇਖੀਏ ਤਾਂ ਆਪਾਂ ਚੰਗੇ ਹਾਂ, ਠੀਕ ਹੈ। ਪਰ ਜਿਵੇਂ ਆਪਰੇਸ਼ਨ ਨੂੰ ਹੁਣ ਹੋ ਗਏ 2.5 ਸਾਲ ਤੁਹਾਡੇ, ਠੀਕ ਹੈ, ਆਪਾਂ ਇਹ ਉਮੀਦ ਰੱਖਦੇ ਹਾਂ ਵੀ ਇਹ ਥੋੜਾ ਭਾਰ ਹੋਰ ਹੌਲੀ ਹੌਲੀ ਕਰਕੇ ਹੋਰ ਘਟਣਾ ਚਾਹੀਦਾ, ਕਿਉਂਕਿ ਆਪਾਂ ਇਹਨੂੰ ਜਿਵੇਂ ਹਜੇ 51 ਕਿਲੋ ਡਾਊਨ ਆ, ਆਪਾਂ ਕੁਇੰਟਲ ਕਿ ਤਾਂ ਘਟਾਈਏ ਨਾ ਪੂਰਾ। ਤੇ ਸ਼ਰਾਬ ਦਾ ਕਿੰਨਾ ਤੁਸੀਂ ਦੱਸਿਆ ਵੀ ਵਧੀਆ ਕਿ ਪਊਆ ਹੁੰਦਾ ਡੇਲੀ? ਪਊਆ ਹੁੰਦਾ, ਕਦੇ ਕਿ ਜ਼ਿਆਦਾ ਵੀ ਹੋ ਜਾਂਦਾ? ਥੋੜੀ ਜੀ, ਪਰ ਬੋਤਲ ਵਾਲਾ ਕੰਮ ਨਹੀਂ ਆ ਪਊਆ ਵੀ। ਜੇ ਆਪਾਂ ਦੇਖੀਏ ਜਿਹੜਾ ਆਪਣਾ 100 ml ਦਾ ਪੈਗ ਆ 4 ਰੋਟੀਆਂ ਦੇ ਤਾਂ ਬਰਾਬਰ ਉਹੀ ਆ ਇਕੱਲੇ। ਮੇਨ ਆਪਣੇ ਕੇਸ 'ਚ ਇਹ ਆ ਵੀ ਹੁਣ ਆਪਾਂ ਚੰਗੇ ਆ, ਆਕਸੀਜਨ ਵੀ ਠੀਕ ਆ, ਉਸ ਪੱਖੋਂ ਸਾਹ ਵੀ ਆਉਂਦਾ, ਆਪਾਂ ਵਧੀਆ ਜ਼ਿੰਦਗੀ ਜਿਉ ਰਹੇ ਹਾਂ, ਠੀਕ ਹੈ। ਪਰ ਇੱਕ ਡਰ ਆ ਵੀ ਆ ਵੀ ਕਿਤੇ ਹੌਲੀ ਹੌਲੀ ਕਿਤੇ ਭਾਰ ਵਧਣ ਲੱਗ ਜੇ। ਜੇ ਭਾਰ ਉਲਟਾ ਵਧਣ ਲੱਗ ਗਿਆ ਫਿਰ ਤਾਂ ਲਿਵਰ ਫਿਰ ਬੈਠ ਜਾਊਗਾ। ਦੂਜਾ ਇਸ ਵੇਲੇ ਹੁਣ ਆਪਾਂ ਨੇ ਲਿਵਰ ਦਾ ਟੈਸਟ ਦੁਬਾਰਾ ਕਰਾਉਣਾ, ਜੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਇਹ ਜ਼ਰੂਰੀ ਆ, ਠੀਕ ਹੈ। ਹੁਣ ਆਪਾਂ ਨੂੰ ਇਹ ਪਤਾ ਲੱਗੂਗਾ ਵੀ ਇਹ 16.6 ਤੋਂ ਬੈਟਰ 10 ਤੇ ਆਇਆ, 8 ਤੇ ਆਇਆ, ਕਿੱਥੇ ਆਇਆ, ਠੀਕ ਹੈ। ਕਿਉਂਕਿ ਜਦ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ ਫਿਰ ਅੱਗੇ ਇਹਦਾ ਇਲਾਜ ਕਿਵੇਂ ਹੋਊਗਾ। ਅਲਟੀਮੇਟਲੀ ਆਪਣਾ ਹੱਲ ਕੀ ਆ? ਦਾਰੂ ਬੰਦ ਕਰਨੀ, ਮਿੱਠਾ ਬਿਲਕੁਲ ਹੀ ਕਾਟਾ ਮਾਰਨਾ। ਹੁਣ ਜਿਹੜੇ 170 ਕਿਲੋ 2 ਕੁਇੰਟਲ ਵਾਲੇ ਜਿਹੜੇ ਬੰਦੇ ਨੇ, ਇਹ ਸਾਰੀਆਂ ਗਲਤੀਆਂ ਤੁਹਾਡੀਆਂ ਨਹੀਂ ਹੈਗੀਆਂ। ਕਹਿਣ ਵਾਲਾ ਤਾਂ ਕਹਿ ਦੂਗਾ ਜੀ ਇਹ ਤਾਂ 4-4 ਮੁਰਗੇ ਖਾਂਦੇ ਹੋਣਗੇ ਜੀ, 20 ਰੋਟੀਆਂ ਇੱਕ ਟਾਈਮ ਤੇ ਖਾਂਦੇ, ਇੰਨਾ ਤਾਂ ਖਾਂਦੇ ਨਹੀਂ ਸੀ ਪਹਿਲਾਂ ਵੀ। ਇਹਨਾਂ ਨੂੰ ਲੱਗਦਾ ਜ਼ਿਆਦਾ ਬਿਮਾਰੀ ਆ ਤੁਹਾਡੀ, ਠੀਕ ਹੈ। ਉਹਦੇ ਨਾਲ ਲਿਵਰ ਤੇ ਲੋਡ ਸਾਰੀ ਬਾਡੀ ਦੇ ਸਿਸਟਮ ਖਰਾਬ ਹੁੰਦਾ, ਉਹਨੂੰ ਆਪਾਂ ਇੱਕ ਲਿਮਿਟ ਤੱਕ ਸਹੀ ਕਰ ਸਕਦੇ ਹਾਂ। ਤੇ ਤੁਹਾਡਾ ਆਪਰੇਸ਼ਨ ਵੀ ਤੁਹਾਨੂੰ ਦੱਸਿਆ ਹੋਣਾ ਮੈਂ ਉਹਦੇ ਹਿਸਾਬ ਨਾਲ ਕੀਤਾ, ਗੈਸਟ੍ਰੋਪਲਾਸਟੀ ਇੱਕ ਡਿਫਰੈਂਟ ਆਪਰੇਸ਼ਨ ਕੀਤਾ ਹੋਇਆ, ਜਿਹਦੇ ਨਾਲ ਉਨਾ ਕੁ ਸੈੱਟ ਜਿਹਾ ਹੋ ਜੇ ਕੰਮ। ਉਸ ਪੱਖੋਂ ਆਪਾਂ ਨੂੰ ਪੂਰੀ ਸੰਤੁਸ਼ਟੀ ਆ ਵੀ ਆਪਾਂ ਚੰਗੇ ਆ, ਨਾ ਕਿਸੇ ਦੀ ਕੋਈ ਡੈਫੀਸ਼ੀਐਂਸੀ ਆ, ਨਾ ਕੋਈ ਕਮੀ ਆ, ਠੀਕ ਹੈ, ਨਾ ਕੋਈ ਵੀਕਨੈਸ ਹੈ। ਵਿਟਾਮਿਨ ਵਗੈਰਾ ਲਈ ਜਾਂਦੇ ਹੋ? ਨਹੀਂ ਜ਼ਿਆਦਾ ਨਹੀਂ ਲੈਂਦੇ ਜੀ। ਜ਼ਿਆਦਾ ਨਹੀਂ, ਵਿਟਾਮਿਨ ਦੀਆਂ 2 ਗੋਲੀਆਂ ਦਿੰਦੇ ਉਹ ਰੈਗੂਲਰ ਦਿਓ, ਠੀਕ ਹੈ। ਅੱਛਾ ਇਹਨੂੰ ਦਾਰੂ ਨੂੰ ਛੱਡਣ ਬਾਰੇ ਸੋਚੋ, ਪਰ ਉਦੋਂ ਪਹਿਲਾਂ ਵੀ ਟੈਸਟ ਕਰਾਓ, ਟੈਸਟ ਦੀ ਰਿਪੋਰਟ ਦੇ ਹਿਸਾਬ ਨਾਲ ਆਪਾਂ ਦੇਖਦੇ ਹਾਂ, ਠੀਕ ਹੈ।